स्वर्ण सिंह टैणा जी, जी आया नूं तुहाडा बहुत बहुत स्वागत है प्रोग्राम दे विच। अज दीआं जिहड़ीआं मुख खबरां ने उहनां दे विच अनमोल विश्नोई दा नां आ रिहा है। कल तों ही लगातार टैलीविजन ते होर मीडिया दे उत्ते अनमोल विश्नोई की लारेंस विश्नोई दा भरा है और इह किवें ओपरेट करदा रिहा, इहदा नां हुण खबरां च क्यों आया, इह 10 लाख रुपये दा इनाम इहदे सिर दा रख्या गया, वजह की है? देखो सिंह साहब, यह तो गल सची है जी कि अनमोल बिश्नोई का नाँ जरा वक् वक् केसा के गूंजता भी रहा, कद खबर मध्यम हुई कद खबर उगड़िया, पर अज अनमोल बिश्नोई है जरा लारेंस बिश्नोई का भरा, वो कामकाज हैंडल करता, वालों जरा टास्क दिता जाता उन्होंने पूरा करता। तो अनमोल बिश्नोई का नाँ जरा जरा हूँ जो सदीकी का कतल होया महाराष्ट्र के भी वजदा है। सो गल जी कि जिस तरीके हूँ वो बारे अज NIA यानी कि राष्ट्रीय जांच एजेंसी के वलों अज यह गल कही है कि 10 लाख रुपये का असी इनाम देवे जेकर इस बंदे दे बारे कोई जानकारी देगा जिहड़ा इस बंदे नूं फड़ाऊगा। सो यह सच्ची गल है जी कि लारेंस बिश्नोई का भरा उहदा सारा कामकाज हैंडल करता, जो अंदरों ये तो कि अपने तक तो जानकारियां पुलिस राही ही पहुंचदियां कि यह पता लगा जी कि जो अंदरों हुक्म हुंदा उहदे उत्ते फुल चढ़ाउण दा काम सारा लारेंस दे बंदिआं दा हुंदा, ते उहदे विच अनमोल बिश्नोई पहले नंबर दे उत्ते है जी। काफ़ी देर बाद कैप्टन अमरिंदर सिंह खबरां च आए ने, कहिंदे खन्ने मंडी घुम्मदे वेखे गए। हाँ बिल्कुल जी, खन्ने दी दाणा मंडी दे विच अज कैप्टन अमरिंदर सिंह चिरां बाद नज़र आए आ। वैसे तो मैं हैरान हाँ जी कि 2022 तो बाद ते कैप्टन अमरिंदर सिंह किहड़े भोरे दे विच वड़ गए, पता नहीं लग्या वी कित्थे चले गए आ, क्यों चले गए आ। कोई माड़ा मोटा बंदा रड़कदा होर नहीं तो बंदा कितने कोई दवाई बूटी लैन जाता कदम दिस जाता, वो किसी भी नहीं दिसे, किसी फेसबुक पेज से नहीं दिसे, किसी चैनल से नहीं दिसे, किसी अखबार से नहीं दिसे, किसी भी थान से भोरा नजर नहीं आए। पर अज वो नज़र आए, मैं भी वह वीडियो देखी है, वह खड़े नहीं दाणा मंडी आ, खन्ना दाणा मंडी के बैठे आ कुर्सी के उत्ते, तो उन्होंने कोल वार वार कित आड़ती आ, कित किसान कित पलेदार कित कोई कदे कोई अपनी फरियाद लेके आ रहा, उन्होंने ये गल कह रहे जी कि आम आदमी पार्टी की सरकार ने साडे नाल बहुत धक्का किया, सानू कुछ मिल नहीं रहा, तुसीं साडी फरियाद आ जिहड़ी केंद्र तक पहुँचाओ, तो वह सारे ये गल कह रहे कि अपनी अर्जी जमा करा दिओ, आ लिखती रूप से जो लैके आए जमा करा दिओ, आज इन्हों के कोलों जमा करवाओ चीज़। सो इस तरीके सारा कामकाज के विचर रहे हैं। सो कैप्टन अमरिंदर सिंह सच्ची गल आ भी बिल्कुल पहला वाले राउंड के रूप के बड़े लंबे समय बाद देखने को मिले जी। की कारण की है, कोई इलेक्शन उलैक्शन च हिस्सा लैन गए या कोई अपॉइंटमेंट हो रही उन्होंने, या की वजह की है? देखो उम्र के जेहड़े पड़ा रहे उत्ते सिंह साहब, वह मैनू लगता भी अपॉइंटमेंट वाली तो गल हुण है नहीं, पहले तो मैनू यह लगता रहा जी कि शायद किसी इलाज के करके उम्र के जेहड़े पड़ा रहे उत्ते वह है, हुण सियासत तो संन्यास लैके तो चुप करके बह गए। पर देखो बरनाले वाली सीट उन्होंने नेड़े पैंदी है, पर बरनाले वाली सीट पर भी एडा कोई गह गच मुकाबला है नहीं, क्योंकि केवल सिंह ढिल्लों इन्होंने नेड़लियां दे विचों तां एक हैगे आ जिहड़े BJP दे वल्लों हैगे जी उम्मीदवार बरनाले तों, पर एडी गल है नहीं भी कैप्टन अमरिंदर सिंह घरों बाहर आ गए ते हुण राजनीतिक दृश्य बदल देणगे। हो सकता भी भाई मन दे विच कोई वलवला उठिया होवे, जां BJP दे सीनियर लीडरशिप ने कहा होवे कि जमीनी हालात पता करके आओ, जां कैप्टन अमरिंदर सिंह जिहड़ी उहदे नाल गल जुड़ी रही है भी भाई एक किसान पक्षी आ, क्योंकि उदों बहुत सारियां गल्लां चलो कैप्टन के खिलाफ भी जनगा सी पर किसान पक्षी की गल नाल खीची दे तौर ते जुड़दी सी, शायद उस भल नूं बरकरार रखण दे लई करदे होण, पता नहीं कारण की होगा, पर बड़े चिरां बाद नज़र आए जी। और उन्हां दी मुछ दा वाल भरतिंदर सिंह चाहल दे वरंट निकल गए दूसरे पासे। हाँ बिल्कुल जी, भरतिंदर चाहल होरां दे वरंट कढे आ, इह पटियाले की अदालत दे वल्लों खबर आई है, पटियाला दे चीफ जुडिशियल मजिस्ट्रेट की अदालत दे वल्लों अज पता लगा जी कि वरंट जिहड़े जारी किए गए आदि कहा गया जी कि 28 अक्टूबर तक इन्हों गिरफ्तार करके भरतिंदर चाहल नूं अदालत दे विच पेश करो, ते भरतिंदर चाहल दे खिलाफ आमदन तो वध जायदाद बनाउण दे दोष आ जिहड़े उह 2 अगस्त 2023 नूं विजिलेंस ब्यूरो दे थाणा पटियाला दे विच वख वख धारावां दे तहत इन्हां उत्ते FIR दर्ज की गई थी, ते जेल दे वल्लों अगाऊं जमानत लई वी अर्जी दायर की गई थी, ते हाई कोर्ट ने यह खारिज करती थी, ते हुक्मां दे विच अदालत ने इस मामले दे विच जेल दी हिरासती पुछगिछ जरूरी करार दित्ती सीगी। ते इहदे चलदिआं पता लगा जी कि पटियाला दे चीफ जुडिशियल मजिस्ट्रेट दी अदालत ने ते जेल दे खिलाफ हुण गिरफ्तारी वारंट जारी किए आ तां जो उहनां नूं हिरासत दे विच लै के ते पुछगिछ यकीनी बनाई जा सके। जिहड़ा SHO सस्पेंड कीता सी उहने ते पंजाब पुलिस दे वड्डे अफसरां दे पर्दे ही फोल सुट्टे, सारियां अंदरूनी गल्लां जिहड़ियां सी उहने पब्लिक कर दित्तियां, इह कौण है SHO? बिल्कुल आप
ਆਪਾਂ ਨਾ ਸਿੰਘ ਸਾਹਿਬ ਕੱਲ ਵੀ ਰੈਡ ਐਫ ਐਮ ਦੇ ਉੱਤੇ ਆਪਣੇ ਪਰਿਵਾਰਕ ਜੀਆਂ ਦੇ ਨਾਲ ਖਬਰ ਸਾਂਝੀ ਕੀਤੀ ਸੀ ਵੀ ਮੋਗਾ ਦੇ ਵਿੱਚ ਕੋਰਟ ਈਸੇ ਖਾਂ ਥਾਣਾ ਉਸ ਥਾਣੇ ਦੇ ਵਿੱਚ ਅਰਸ਼ਪ੍ਰੀਤ ਕੌਰ ਗਰੇਵਾਲ ਐਸ ਐਚ ਓ ਤੇ ਦੋ ਮੁਨਸਿਪਲ ਜਿਹੜੇ ਉਹ ਸਸਪੈਂਡ ਕੀਤੇ ਗਏ ਆ ਇਸ ਕਰਕੇ ਕਿਉਂਕਿ ਇਹਨਾਂ ਦੇ ਉੱਤੇ ਦੋਸ਼ ਲੱਗੇ ਆ ਵੀ ਇਹਨਾਂ ਨੇ 5 ਲੱਖ ਰੁਪਇਆ ਅਫੀਮ ਤਸਕਰਾਂ ਦੇ ਕੋਲੋਂ ਲਿਆ 3 ਕਿਲੋ ਅਫੀਮ ਗਾਇਬ ਕਰਤੀ ਤੇ ਕਈ ਜਿਹੜੇ ਆ ਉਹ ਜਿਹੜੇ ਮੁਲਜ਼ਮ ਬੰਦੇ ਫੜੇ ਸੀਗੇ ਤੇ ਤਸਕਰ ਤੇ ਉਹਨਾਂ ਨੂੰ ਕਿਸੇ ਵਿੱਚੋਂ ਬਾਹਰ ਕੱਢਤਾ ਤੇ 2 ਲੱਖ ਰੁਪਇਆ ਲੈਣਾ ਸੀ ਤੇ 5 ਲੱਖ ਰੁਪਇਆ ਲੈ ਕੇ ਐਸ ਐਚ ਓ ਨੇ ਦੋ ਮੁਨਸਿਪਲਾਂ ਨਾਲ ਵੰਡ ਲਿਆ ਫਿਰ ਸਸਪੈਂਡ ਕਰਤੇ ਤਿੰਨੇ ਜਾਣੇ ਤਿੰਨਾਂ ਦੇ ਉੱਤੇ ਪਰਚਾ ਦਰਜ ਕੀਤਾ ਪਰ ਜਿਹੜੀ ਅੱਜ ਬਰਖਾਸਤ ਕੀਤੀ ਸਸਪੈਂਡ ਕੀਤੀ ਐਸ ਐਚ ਓ ਆ ਅਰਸ਼ਪ੍ਰੀਤ ਕੌਰ ਗਰੇਵਾਲ ਉਹਨੇ ਤਾਂ ਅੱਜ ਬੜੇ ਕੋਤੜੀ ਫਰੋਲ ਤੇ ਮੈਂ ਤਾਂ ਹੈਰਾਨ ਰਹਿ ਗਿਆ ਪੁਲਿਸ ਦੇ ਵਿੱਚ ਵੀ ਉਹੀ ਕੁੱਝ ਚੱਲਦਾ ਜਿਹੜਾ ਕੁੱਝ ਫਿਲਮਾਂ 'ਚ ਚੱਲਦਾ ਜਿਹੜਾ ਕੁੱਝ ਕਈ ਹੋਰ ਥਾਵਾਂ 'ਤੇ ਚੱਲਦਾ ਵੀ ਅੰਦਰ ਖਾਤੇ ਤਾਂ ਬੜਾ ਕੁੱਝ ਹੀ ਚੱਲੀ ਜਾਂਦਾ ਵਿਗੜਿਆ ਬੜਾ ਮਾਹੌਲ ਹੈ ਜੇਕਰ ਇਹਦੇ ਵੱਲੋਂ ਜਿਹੜੀ ਸਫਾਈ ਦਿੱਤੀ ਗਈ ਆ ਉਹ ਮੰਨੀਏ ਤਾਂ ਇਸ ਬੀਬੀ ਨੇ ਇਹ ਗੱਲ ਕਹੀ ਆ ਵੀ ਮੈਨੂੰ ਜਾਣ ਬੁੱਝ ਕੇ ਫਸਾਇਆ ਗਿਆ ਜਿਹੜਾ ਡੀ ਐਸ ਪੀ ਆ ਜਿਹਨੇ ਮੇਰੇ ਖਿਲਾਫ਼ ਇਨਕੁਆਇਰੀ ਕੀਤੀ ਉਹ ਡੀ ਐਸ ਪੀ ਮੇਰੇ ਤੇ ਮਾੜੀ ਅੱਖ ਰੱਖਦਾ ਸੀ ਮੈਨੂੰ ਉਹਨੇ ਆਪਣੇ ਦਫ਼ਤਰ ਦੇ ਵਿੱਚ ਬੁਲਾਇਆ ਤੇ ਮੈਨੂੰ ਕਹਿੰਦਾ ਵੀ ਤੂੰ ਮੇਰੀ ਗੱਲ ਮੰਨ ਲਾ ਤੇ ਮੈਂ ਤੇਰੀ ਹਰ ਗੱਲ ਮੰਨ ਲਿਆ ਕਰੂੰ ਉਹ ਕਹਿੰਦੀ ਜੀ ਮੈਂ ਉਹਨੂੰ ਕਿਹਾ ਵੀ ਮੈਂ ਏਦਾਂ ਦੀ ਕੁੜੀ ਨਹੀਂ ਆ ਉਹ ਕਹਿੰਦਾ ਵੀ ਤੂੰ ਮੈਨੂੰ ਪਸੰਦ ਆ ਤੇ ਮੇਰਾ ਤੇਰੇ ਤੇ ਦਿਲ ਆ ਗਿਆ ਤੇ ਮੈਂ ਚਾਹੁੰਦਾ ਜੀ ਕਿ ਤੂੰ ਮੇਰੇ ਮੁਤਾਬਕ ਮੰਨ ਜੇ ਤੇ ਆਪਾਂ ਥੋੜਾ ਜਿਹਾ ਏਦਾਂ ਸ਼ੁਗਲ ਮੇਲਾ ਕਰ ਲਈਏ ਕੁਛ ਏਦਾਂ ਦੀਆਂ ਗੱਲਾਂ ਮੈਂ ਏਦਾਂ ਦੀ ਗੱਲ ਮੰਨੀ ਨੀ ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਸ ਕੇਸ ਦੇ ਵਿੱਚ ਫਸਾ ਦਿੱਤਾ ਉਹਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੀ ਸਰਕਾਰ ਨੂੰ ਤੇ ਪੰਜਾਬ ਦੇ ਡੀ ਜੀ ਪੀ ਸਾਹਿਬ ਨੂੰ ਤੇ ਜ਼ਿਲ੍ਹੇ ਦੇ ਐਸ ਐਸ ਪੀ ਨੂੰ ਮੈਂ ਇਨਸਾਫ ਦੇ ਲਈ ਬੇਨਤੀ ਕੀਤੀ ਹੈ ਤੇ ਮੈਂ ਹਾਈਕੋਰਟ ਦਾ ਦਰਵਾਜ਼ਾ ਵੀ ਖੜਕਾਉਂਗੀ ਤੇ ਕਾਂਗਰਸ ਭਾਜਪਾ ਦੇ ਤੇ ਆਪ ਦੇ ਉਮੀਦਵਾਰਾਂ ਚੋਂ ਕਿੰਨੇ ਦਲ ਬਦਲੂ ਕਿੰਨੇ ਨੇ ਦੇਖੋ ਜੀ ਹੁਣ ਤਾਂ ਲੱਭਣਾ ਪੈਂਦਾ ਵੀ ਭਾਈ ਆਪਣਾ ਕਿਹੜਾ ਦਲ ਬਦਲੂ ਤਾਂ ਸਿੰਘ ਸਾਹਿਬ ਬਹੁ ਗਿਣਤੀ ਹੈਗੀ ਹੈਗੇ ਆ ਇਹ ਵੈਸੇ ਲੋਕਾਂ ਨੂੰ ਇਹ ਗੱਲ ਕਹਿੰਦੇ ਹੁੰਦੇ ਵੋਟਰਾਂ ਨੂੰ ਕਿ ਤੁਸੀਂ ਦਲ ਨਾ ਬਦਲਿਓ ਸਟੈਂਡ ਰੱਖਿਓ ਆਪਦਾ ਸਟੈਂਡ ਹੀ ਕੋਈ ਨੀ ਸਾਡੇ ਪੰਜਾਬ ਦੇ ਨੇਤਾਵਾਂ ਦਾ ਇਸ ਵੇਲੇ 3 ਵੱਡੀਆਂ ਪਾਰਟੀਆਂ ਮੁਕਾਬਲੇ ਦੇ ਵਿੱਚ ਆ ਚਲੋ ਅਕਾਲੀ ਦਲ ਤਾਂ ਬਾਹਰ ਆ ਤੇ ਐਤਕੀ ਚੋਣ ਨੀ ਲੜ ਰਿਹਾ ਤੇ 3 ਪਾਰਟੀਆਂ ਆਮ ਆਦਮੀ ਪਾਰਟੀ ਬੀਜੇਪੀ ਤੇ ਕਾਂਗਰਸ ਤਿੰਨੇ ਪਾਰਟੀਆਂ 4 ਸੀਟਾਂ ਤੇ ਚੋਣ ਲੜੀਆਂ ਯਾਨੀ ਕਿ 4 ਤੀਆ 12 ਤੇ 12 ਦੇ ਵਿੱਚੋਂ 6 ਜਣੇ ਦਲ ਬਦਲੂ ਆ ਜਾਂ ਪਾਰਟੀ ਬਦਲਣ ਵਾਲੇ ਆ ਜਾਂ ਪਰਿਵਾਰਵਾਦ ਵਾਲੇ ਆ ਤੇ ਬਾਕੀ ਰਹਿ ਗਏ 6 ਤੇ ਮਤਲਬ ਇਹ ਜੀ ਅੱਧੋ ਅੱਧ ਦਾ ਫਰਕ ਤੇ ਨਾ 3 ਪਾਰਟੀਆਂ ਨਹੀਂ ਹੈਗਾ ਕਿਉਂਕਿ ਇੱਥੇ ਕਿਸੇ ਨੂੰ ਟਿਕਟ ਮਿਲੀ ਹੈ ਜੀ ਦਲ ਬਦਲਣ ਕਰਕੇ ਕਿਸੇ ਨੂੰ ਟਿਕਟ ਮਿਲ ਗਈ ਜੀ ਜਿਹੜਾ ਪਤੀ ਨੇ ਪਤਨੀ ਨੂੰ ਟਿਕਟ ਦਵਾਤੀ ਕਿਤੇ ਪਿਓ ਨੇ ਪੁੱਤ ਨੂੰ ਟਿਕਟ ਦਵਾਤੀ ਪੰਜਾਬ ਦੀ ਰਾਜਨੀਤੀ ਦਾ ਉਹ ਦ੍ਰਿਸ਼ ਆ ਜਿਹੜਾ ਕਿ ਮਾੜਾ ਪਰ ਪੰਜਾਬ ਦੇ ਲੋਕਾਂ ਨੂੰ ਤਾਂ ਤਮਾਸ਼ਾ ਜਿਹਾ ਚਾਹੀਦਾ ਹੁੰਦਾ ਉਹ ਹੱਲਾ ਜਾਂ ਉਹ ਹੱਲਾ ਹਰਲ ਹਰਲ ਕਰਕੇ ਆਪਾਂ ਮਗਰ ਤੁਰ ਪੈਣਾ ਜਿਹੜੇ ਦਲ ਬਦਲੂ ਜੇ ਹੈਗੇ ਆ ਜਿਹੜੇ ਅੱਜ ਪਾਰਟੀ 'ਚ ਆਏ ਆ ਤੇ ਕੱਲ੍ਹ ਨੂੰ ਟਿਕਟ ਮਿਲ ਗਈ ਉਹਨਾਂ ਦੇ ਪਿੱਛੇ ਬਾਂਹ ਚੱਕ ਕੇ ਤੁਰੇ ਫਿਰਨਗੇ ਤੇਰੀ ਸੋਚ ਤੇ ਪਹਿਰਾ ਦੇਣਗੇ ਠੋਕ ਕੇ ਤੇ ਬਾਕੀ ਬੀਬੀ ਜਗੀਰ ਕੌਰ ਜੀ ਬਾਦਲ ਪਰਿਵਾਰ ਦੇ ਰਹਿਮੋ ਕਰਮ ਤੇ ਰਹੇ ਆ ਹੁਣ ਬੜੇ ਤਾਬੜ ਤੋੜ ਹਮਲੇ ਕਰ ਰਹੇ ਆ ਸੁਖਬੀਰ ਸਿੰਘ ਬਾਦਲ ਤੇ ਬਿਲਕੁਲ ਜੀ ਬਿਲਕੁਲ ਉਹਨੇ ਬਹੁਤ ਤਿੱਖੇ ਸ਼ਬਦ ਹਮਲੇ ਕੀਤੇ ਆ ਉਹਨਾਂ ਨੇ ਤਾਂ ਇਹਦੇ ਕਮਾਲ ਕਰਦੀ ਆ ਵੱਡੀ ਗੱਲ ਕਹੀ ਉਹਨਾਂ ਨੇ ਇਹ ਗੱਲ ਕਹੀ ਆ ਜੀ ਕਿ ਇਸ ਵੇਲੇ ਬੜੇ ਹਾਲਾਤ ਬਣੇ ਹੋਏ ਵਿਗੜੇ ਹੋਏ ਆ ਕਿਉਂਕਿ ਵੈਸੇ ਤਾਂ ਸਭ ਇੱਕ ਗੱਲ ਇਹ ਜੀ ਕਿ 28 ਤਰੀਕ ਨੂੰ ਯਾਨੀ ਕਿ 2 ਦਿਨਾਂ ਬਾਅਦ ਇਹ ਚੋਣ ਹੋਣੀ ਆ ਜੀ ਨਵੇਂ ਪ੍ਰਧਾਨ ਦੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੀ ਮੈਦਾਨ ਦੇ ਵਿੱਚ ਆ ਤੇ ਬੀਬੀ ਜਗੀਰ ਕੌਰ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਆ 2022 ਦੇ ਵਿੱਚ ਜਦੋਂ ਬੀਬੀ ਜੀ ਨੇ ਮੁਕਾਬਲਾ ਕੀਤਾ ਤੇ ਉਦੋਂ 40 ਵੋਟਾਂ ਪਈਆਂ ਸੀ ਇਹਨਾਂ ਨੂੰ ਐਤਕੀ ਵੱਧਦੀਆਂ ਘਟਦੀਆਂ ਕੀ ਬਣਦਾ ਮੈਂ ਕੁਝ ਕਹਿ ਨਹੀਂ ਸਕਦਾ ਪਰ ਗੱਲ ਇਹ ਜੀ ਕਿ ਹੁਣ ਅਕਾਲੀ ਦਲ ਕਮਜ਼ੋਰ ਸਥਿਤੀ ਵਿੱਚ ਆ ਤੇ ਜਿਹੜੇ ਵਿਰੋਧੀ ਆ ਉਹ ਥੋੜੀ ਜਿਹੀ ਮਜ਼ਬੂਤ ਸਥਿਤੀ ਦੇ ਵਿੱਚ 2 ਵਰਿਆਂ ਦੇ ਮੁਕਾਬਲੇ ਤਨ ਅੱਜ ਬੀਬੀ ਜਗੀਰ ਕੌਰ ਨੇ ਤੇ ਬਾਕੀ ਜਿਹੜੇ ਸਾਥੀ ਨੇ ਜਿਹੜੇ ਉਹਨਾਂ ਨੇ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਕਾਨਫਰੰਸ ਕੀਤੀ ਤੇ ਇਹ ਗੱਲ ਕਹੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿਆਸੀ ਗਲਬੇ ਦੇ ਵਿੱਚੋਂ ਬਾਹਰ ਕੱਢਣਾ ਸਮੇਂ ਦੀ ਲੋੜ ਆ ਸ਼੍ਰੋਮਣੀ ਕਮੇਟੀ ਇਸ ਵੇਲੇ ਇੱਕ ਕੰਪਨੀ ਬਣ ਗਈ ਤੇ ਇਸ ਕੰਪਨੀ ਦਾ ਬੌਸ ਸੁਖਬੀਰ ਬਾਦਲ ਆ ਉਹਨਾਂ ਨੇ ਕਿਹਾ ਜੀ ਕਿ ਸ਼੍ਰੋਮਣੀ ਕਮੇਟੀ ਨੂੰ ਜਿਹੜੇ ਕੰਮ ਕਰਨੇ ਚਾਹੀਦੇ ਆ ਉਹਦੇ ਤੋਂ ਇਹ ਉਖੜ ਗਈ ਉਹ ਕਰ ਨਹੀਂ ਸਕਦੀ ਉਹ ਜਾਂ ਕੀਤੇ ਨਹੀਂ ਜਾ ਰਹੇ ਤੇ ਪੰਥ ਦੇ ਮਸਲੇ ਸਿੱਖੀ ਦੇ ਮਸਲੇ ਸਮਾਜ ਦੇ ਮਸਲਿਆਂ ਦੇ ਵੱਲ ਗੌਰ ਕੋਈ ਨਹੀਂ ਤੇ ਅਸੀਂ ਚਾਹੁੰਦੇ ਕਿ ਇਹਨਾਂ ਮੁੱਦਿਆਂ ਦੇ ਵੱਲ ਗੌਰ ਕੀਤੀ ਜਾਵੇ ਅੱਛਾ ਸ਼੍ਰੋਮਣੀ ਕਮੇਟੀ ਨੂੰ ਸ਼੍ਰੋਮਣੀ ਕ੍ਰਿਸਚੀਅਨ ਕਮੇਟੀ ਕਿਉਂ ਕਹਿ ਰਹੇ ਆ ਭਾਜਪਾ ਵਾਲੇ ਦੇਖੋ ਜੀ ਇੱਕ ਨਾ ਆਰ ਪੀ ਸਿੰਘ ਨੇ ਬੀਜੇਪੀ ਦੇ ਕੌਮੀ ਬੁਲਾਰੇ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਇਸ ਵੇਲੇ ਉਹ ਕਹਿੰਦੇ ਜੀ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹ ਤਾਂ ਆਉਂਦੇ ਸਮੇਂ ਦੇ ਵਿੱਚ ਸ਼੍ਰੋਮਣੀ ਕ੍ਰਿਸਚੀਅਨ ਕਮੇਟੀ ਬਣ ਜਾਣੀ ਆ ਹਾਲਾਤ ਦੇ ਮੁਤਾਬਕ ਦੇਖੋ ਉਹਨਾਂ ਦਾ ਪ੍ਰਸੰਗ ਸ਼ਾਇਦ ਇਹ ਹੋਵੇ ਵੀ ਜਿਵੇਂ ਪੰਜਾਬ ਦੇ ਵਿੱਚ ਸਿੱਖੀ ਨੂੰ ਪ੍ਰਫੁੱਲਤ ਵੀ ਕੀਤਾ ਜਾ ਰਿਹਾ ਸ਼ਾਇਦ ਮੈਂ ਸ਼ਾਇਦ ਕਹਿੰਦਾ ਵੀ ਉਹਨਾਂ ਦਾ ਪ੍ਰਸੰਗ ਇਹ ਹੋਵੇ ਪਰ ਗੱਲ ਇਹ ਜੀ ਕਿ ਅੱਜ ਸ਼੍ਰੋਮਣੀ ਕਮੇਟੀ ਨੇ ਤੇ ਹੋਰ ਕਈ ਆਗੂਆਂ ਨੇ ਇਸ ਗੱਲ ਤੇ ਇਤਰਾਜ਼ ਜ਼ਾਹਰ ਕੀਤਾ ਵੀ ਇਹਨਾਂ ਵੱਲੋਂ ਜਾਣ ਬੁੱਝ ਕੇ ਚਿੱਥ ਕੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਚੱਪ ਚੱਪ ਕੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਜਿਹੜੀਆਂ ਕਿ ਬਰਦਾਸ਼ਤ ਨਹੀਂ ਕੀਤੀਆਂ ਜਾ ਰਹੀਆਂ
ਸੋ ਸ਼੍ਰੋਮਣੀ ਕਮੇਟੀ ਨੇ ਰੌਲਾ ਪਾ ਲਿਆ ਜੀ ਇਸ ਗੱਲ ਦੇ ਉੱਤੇ, ਕਹਿੰਦੇ ਵੀ ਆਹ ਤਾਂ ਗੱਲ ਬਰਦਾਸ਼ਤ ਨਹੀਂ ਹੋਊਗੀ, ਜਾਣ ਬੁੱਧ ਕੇ ਇਹਨਾਂ ਦੇ ਵੱਲੋਂ ਆਹ ਗੱਲਾਂ ਕੀਤੀਆਂ ਜਾ ਰਹੀਆਂ ਜੀ। ਇਹ ਖਬਰ ਆਈ ਸੀ ਕੋਈ ਬਲਜੀਤ ਸਿੰਘ ਮੌੜ ਹੈ ਜਾਂ ਮੋਰ ਹੈ ਜਿਹੜਾ ਗ੍ਰਿਫਤਾਰ ਕੀਤਾ ਗਿਆ, ਅਰਸ਼ ਡੱਲੇ ਨਾਲ ਕੀ ਸੰਬੰਧ ਸੀ ਉਹਦੇ? ਨਹੀਂ ਸਿੰਘ ਸਾਹਿਬ, ਮੇਰੇ ਗੌਰ ਦੇ ਵਿੱਚ ਨਹੀਂ ਆਈ ਇਹ ਜਾਣਕਾਰੀ, ਪਰ ਮੈਂ ਇਹਦੇ ਬਾਰੇ ਜਾਣਕਾਰੀ ਇਕੱਤਰ ਕਰੂੰਗਾ ਜੀ। ਅਤੇ ਬਾਕੀ ਜਿਹੜੀਆਂ ਸੀਟਾਂ ਨੇ 57 ਦੇ ਕਰੀਬ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਨੇ, ਉਹਨਾਂ ਬਾਰੇ ਸਾਨੂੰ ਹੋਰ ਦੱਸ ਸਕਦੇ ਹੋ? ਸਿੰਘ ਸਾਹਿਬ, ਅੱਜ ਆਖਰੀ ਦਿਨ ਸੀਗਾ ਜੀ ਨਾਮਜ਼ਦਗੀਆਂ ਦਾਖਲ ਕਰਨ ਦਾ, ਜਿਹੜੀਆਂ 4 ਸੀਟਾਂ ਦੇ ਉੱਤੇ 13 ਨਵੰਬਰ ਨੂੰ ਵੋਟਾਂ ਪੈਣੀਆਂ, ਜਿਹਦੇ ਨਤੀਜੇ 23 ਨਵੰਬਰ ਨੂੰ ਆਉਣੇ ਆ। ਉਹ ਪਤਾ ਲੱਗਾ ਜੀ ਕਿ ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਸੀਗਾ, ਅੱਜ ਜਿਹਦੇ ਜਿਹਨੇ ਨਾਮਜ਼ਦਗੀ ਦਾਖਲ ਕਰਵਾਤੀ ਕੱਲ੍ਹ ਨੂੰ ਨਹੀਂ ਹੋਣੀ, 57 ਦੇ ਕਰੀਬ, ਲਗਭਗ 57, ਸ਼ਾਇਦ ਇੱਕ ਅੱਧੀ ਵੱਧ ਹੋਵੇ ਜਾਂ ਘੱਟ ਹੋਵੇ, ਮੈਂ ਪੱਕਾ ਨਹੀਂ ਕਹਿੰਦਾ, ਪਰ ਲਗਭਗ 57 ਚਾਰਾਂ ਥਾਵਾਂ ਤੋਂ ਉਮੀਦਵਾਰ ਮੈਦਾਨ ਦੇ ਵਿੱਚ ਆਏ ਆ, ਵੱਖ ਵੱਖ ਪਾਰਟੀਆਂ ਦੇ ਜਾਂ ਆਜ਼ਾਦ। ਹੁਣ ਜਦੋਂ ਕਾਗਜ਼ਾਂ ਦੀ ਪੜਤਾਲ ਹੋਊਗੀ ਕੱਲ੍ਹ ਨੂੰ, ਤੇ ਇੱਕ ਦੋ ਦਿਨਾਂ ਤੱਕ ਕਾਗਜ਼ ਵਾਪਸ ਵੀ ਲਏ ਜਾ ਸਕਦੇ ਆ, ਕਈਆਂ ਨੇ ਕਾਗਜ਼ ਵਾਪਸ ਵੀ ਲੈਣੇ ਹੁੰਦੇ, ਤੇ ਕਈਆਂ ਨੂੰ ਬਿਠਾ ਲਿਆ ਜਾਂਦਾ ਕਈ ਤਰੀਕਿਆਂ ਦੇ ਨਾਲ, ਤੇ ਕਈਆਂ ਦੇ ਕਿਸੇ ਟੈਕਨੀਕਲ ਗੱਲ ਦੇ ਕਰਕੇ ਕਾਗਜ਼ ਰੱਦ ਵੀ ਹੋ ਜਾਂਦੇ ਆ। ਸੋ ਕਿੰਨੇ ਕੁੱਲ ਮੈਦਾਨ ਦੇ ਵਿੱਚ ਰਹਿੰਦੇ ਆ ਉਮੀਦਵਾਰ, ਇਹ 2-3 ਦਿਨਾਂ ਤੱਕ ਪਤਾ ਲੱਗ ਜਾਣਾ, ਪਰ 57 ਦੇ ਕਰੀਬ ਉਮੀਦਵਾਰ ਮੈਦਾਨ ਦੇ ਵਿੱਚ ਨਿਤਰੇ ਆ ਜੀ। ਤੇ ਬਾਕੀ ਟਣਾ ਜੀ, ਕੇਜਰੀਵਾਲ ਤੇ ਹਮਲਾ ਹੋਇਆ ਕੋਈ? ਹਾਂ ਬਿਲਕੁਲ ਜੀ, ਅੱਜ ਆਮ ਆਦਮੀ ਪਾਰਟੀ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਜਦੋਂ ਵਿਕਾਸਪੁਰੀ ਦੇ ਵਿੱਚ ਅੱਜ ਇਹਨਾਂ ਦੇ ਵੱਲੋਂ ਆਪਣਾ ਪਥ ਪ੍ਰਦਰਸ਼ਨ, ਯਾਨੀ ਕਿ ਉਹ ਜਾ ਰਹੇ ਸੀਗੇ, ਕੋਈ ਯਾਤਰਾ ਕੱਢੀ ਜਾ ਰਹੀ ਸੀਗੀ, ਤੇ ਉਸ ਵੇਲੇ ਇਹਨਾਂ ਦੇ ਉੱਤੇ ਬੀਜੇਪੀ ਦੇ ਕੁੱਝ ਗੁੰਡਿਆਂ ਦੇ ਵੱਲੋਂ ਹਮਲਾ ਕੀਤਾ ਗਿਆ, ਉਹਨਾਂ ਨੇ ਇਹ ਗੱਲ ਕਹੀ ਆ। ਹੁਣ ਬੀਜੇਪੀ ਇਹ ਗੱਲ ਕਹਿਣੀ ਕਿ ਭਾਈ ਇਹਨਾਂ ਦੇ ਕੋਲੇ ਤਾਂ ਸਿਰਫ ਉਹ ਲੰਬ ਹੀ ਆ, ਹੋਰ ਤਾਂ ਕੁਝ ਹੈ ਨੀਗਾ। ਆਮ ਆਦਮੀ ਪਾਰਟੀ ਇਹ ਗੱਲ ਕਹਿਣੀ ਵੀ ਬੀਜੇਪੀ ਕੇਜਰੀਵਾਲ ਨੂੰ ਨਫ਼ਰਤ ਬਹੁਤ ਕਰਦੀ ਹੈ, ਜਾਣ ਬੁੱਧ ਕੇ ਇਹਨਾਂ ਦੇ ਉੱਤੇ ਹਮਲਾ ਕਰਵਾਇਆ ਜਾ ਰਿਹਾ। ਹਮਲਾ ਕੀ ਮਾਰਕਟਾਈ ਹੋਈ ਹੈ ਉਹਨਾਂ ਦੀ, ਜਾਂ ਕੁਛ ਗਾਲਾਂ ਕੱਢੀਆਂ ਉਹਨਾਂ ਨੂੰ, ਜਾਂ ਬੁਰਾ ਭਲਾ ਕਿਹਾ? ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਮਾਰਕਟਾਈ ਦੀ। ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਟਣਾ ਜੀ? ਪੰਜਾਬ ਦਾ ਮੌਸਮ ਅੱਜ ਸਥਿਰ ਸੀਗਾ ਜੀ, ਪੰਜਾਬ ਦੇ ਵਿੱਚ ਦਿਨ ਦੇ ਵੇਲੇ ਬਿਲਕੁਲ ਟਿਕਾਊ ਮੌਸਮ ਸੀਗਾ, ਟਿਕਿਆ ਸੀਗਾ, ਕੋਈ ਕਣੀ ਨੀ, ਕਿਤੋਂ ਕੋਈ ਹਨੇਰੀ ਝੱਖੜ ਝੁੱਲਾ ਨੀ। ਰਾਤ ਦੇ ਵੇਲੇ ਮੌਸਮ ਠੰਡਾ ਹੋਈ ਜਾਂਦਾ, ਠੰਡਾ ਹੋਈ ਜਾਂਦਾ, ਤੇ ਆਉਂਦੇ 48 ਘੰਟੇ ਦੇ ਵਿੱਚ ਮੀਂਹ ਕਣੀ ਦੀ ਅੱਜ ਤਾਂ ਮੌਸਮ ਵਿਭਾਗ ਨੇ ਕੋਈ ਸੰਭਾਵਨਾ ਨਹੀਂ ਪ੍ਰਗਟਾਈ, ਪਰ ਹਾਂ ਇੰਨੀ ਗੱਲ ਜ਼ਰੂਰ ਆ ਵੀ ਇਸ ਵੇਲੇ ਪ੍ਰਦੂਸ਼ਿਤ ਹਵਾ ਹੈਗੀ ਆ। ਇਹ ਪ੍ਰਦੂਸ਼ਿਤ ਹਵਾ ਉਦੋਂ ਜਾਊਗੀ ਜਦੋਂ ਮੜ ਜਾਂਦੀਆਂ ਕਣੀਆਂ ਪੈ ਜਾਂਦੀਆਂ, ਤੇ ਕਣੀਆਂ ਹਾਲੇ ਪੈਣ ਨਾ, ਕਿਉਂਕਿ ਮੰਡੀਆਂ ਦੇ ਵਿੱਚ ਝੋਨੇ ਦੇ ਢੇਰ ਲੱਗੇ ਪਏ ਆ, ਸੋ ਮੌਸਮ ਸਥਿਰ ਰਹਿਣ ਦੀ ਆਸ ਹੈ ਜੀ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ। ਬਹੁਤ ਮਿਹਰਬਾਨੀ, ਮਿਹਰਬਾਨੀ। Red FM.